नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। जालंधर देहात पुलिस ने एनआरआई अपहरण व कत्ल कांड में दो आरोपियों को किया गिरफ्तार। वारदात में इस्तेमाल की गई ऑल्टो कार की बरामद। जालंधर कमिश्नरेट पुलिस ने ईआरएस टीम के सहयोग से यातायात नियमों के उल्लंघन के खिलाफ चलाया विशेष अभियान। 70 वाहनों की जांच कर 10 के किए चालान। और अब हलचल विस्तार से। जालंधर देहात पुलिस ने त्वरित कार्रवाई करते हुए एक उच्च प्रोफाइल एनआरआई अपहरण मामले को सुलझाया है और इसमें शामिल दो आरोपियों को भी गिरफ्तार किया है। ये दोनों आरोपी मोहिंदर सिंह के अपहरण में शामिल थे। तो वहीं गिरफ्तार किए गए आरोपियों में हरजिंदर सिंह उर्फ लाली और मनजोत सिंह उर्फ जोटा शामिल हैं, जिन्हें नकोदर और अमृतसर से पकड़ा गया। वहीं अपराध में इस्तेमाल की गई ऑल्टो कार भी बरामद कर ली गई है। एसएसपी जालंधर देहात हरकमलप्रीत सिंह खक ने बताया कि 14 सितंबर 2024 को मोहिंदर सिंह का शाम के समय अपहरण किया गया जब वे गुरुद्वारा साहिब जा रहे थे। वहीं आरोपियों ने अपनी ऑल्टो कार से उनकी गाड़ी को पीछे से टक्कर मारी और जबरन उन्हें कार से बाहर खींचकर अगवा कर दिया। इस संबंध में थाना सदर नकोदन में 15 सितंबर 2024 को मामला दर्ज किया गया। इस मामले की जांच के लिए एसपी मनप्रीत सिंह ढिल्लों की अध्यक्षता में एक एसआईटी का गठन किया गया। उन्होंने बताया कि पहली सफलता 16 सितंबर 2024 को नकोदर में हरजिंदर सिंह उर्फ लाली की गिरफ्तारी के साथ मिली। दूसरा आरोपी मनजोत सिंह उर्फ जोटा को 17 सितंबर 2024 को अमृतसर के तरसिक्का इलाके से गिरफ्तार किया गया। पूछताछ के दौरान आरोपियों ने कबूल किया कि उन्होंने धारदार हथियार से उसकी हत्या कर दी और उसकी लाश मोगा के बाहरी इलाके में नहर में फेंक दी। पुलिस अब एसडीआरएफ टीमों की मदद से नहर के जलस्तर को कम कर शव की तलाश कर रही है। जालंधर से हलचल के लिए कैमरामैन रजनीश शर्मा की रिपोर्ट। सैटरडे शाम 6:15 to 6:30 14 तरीक नूं एक किडनैपिंग की इतला कंट्रोल रूम से आई। कंक साबू के कोल एक गुरद्वारा साहब न एक जाते रस्ते के उपर एक एन आर आई ने सरदार महेंद्र सिंह वो अपने सेंट्रो कार च उत्थे जा रहे सी ते उन्होंने दो लड़कियां ने जो अल्टो कार दे विच पिछों आए उन्होंने हिट की कार वो रुक गए तो उन्होंने फोर्सफुली उतों वो किडनैप करके अपनी गड्डी अल्टो च बिठा के लै गए। इमीजिएटली पुलिस ने रश किया मौके पर जाके मुलाजा मौका किया। जेडे आंढ़ गुआंढ़ के लोगों ने यही गल तस्दीक की जी मैं दस रहा तो असी अपने एस एच ओ दे स्टेटमेंट के उपर जो इतलाह आई सी असी एफ आई आर किडनैपिंग की दर्ज की और इमीजिएटली इनवैसटीगेशन जी है वो शुरू कर दी। यदि सूचना सारे पंजाब च फ्लैश की गई विदाउट क्लू जड़ा हैगा ये केस है वो गड्डी दोनों नंबर प्लेटा जड़िया लाइया हुई सगिया कोई नंबर नहीं सी गड्डी दे जड़े किडनैपर से उन्होंने मूँह बन्ने हुए से अपने उन्हों फेसिस आ कवर्ड से। सैटरडे शाम वारदात हुई रात तक सारा एरिया सर्च किया गया। इनफैक्ट सारे टोल प्लाजा जोड़े है वो चैक किए गए। जी गड्डी हैगी है यहाँ रलदी मिलती गड्डी जी शाहकोट के टोल दे बाईपास करके जेडे तो टोल हों एक बाईपास कर जाता बंदा टोल अवॉइड कर ली उ देखी गई एक कैमरे के बट वो कोई क्लीयर फुटेज जी है सामने नहीं आई
ਸੰਡੇ ਨੂੰ ਵੀ ਸਾਰੀਆਂ ਟੀਮਾਂ ਇਹਨੂੰ ਸਵੇਰ ਤੋਂ ਵਰਕ ਕਰਨਾ ਸ਼ੁਰੂ ਕੀਤਾ। ਜਦੋਂ ਬੈਕਵਰਡ ਲਿੰਕੇਜ 'ਚ ਅਸੀਂ ਚੈੱਕ ਕਰ ਰਹੇ ਸੀ ਸੀਸੀਟੀਵੀ ਫੁਟੇਜ, ਤਾਂ ਇੱਕ ਫੁਟੇਜ ਦੇ ਵਿੱਚ ਸਾਨੂੰ ਇਹ ਗੱਡੀ ਕਲੀਅਰਲੀ ਨਜ਼ਰ ਆਈ, ਮਤਲਬ ਵਾਰਦਾਤ ਤੋਂ ਪਹਿਲਾਂ ਦੀ ਜਿਹੜੀ ਫੁਟੇਜ ਹੈਗੀ ਹੈ। ਉਹਦੇ ਵਿੱਚ ਸਾਡੇ ਇਨਫੋਰਮਰਸ ਨੇ, ਸਾਡੇ ਇੰਪਲਾਈਜ਼ ਨੇ ਜਿਹੜਾ ਹੈਗਾ ਆ, ਉਹ ਇੱਕ ਬੰਦਾ ਜਿਹੜਾ ਹੈਗਾ ਉਹਦੀ ਸ਼ਨਾਖਤ ਕੀਤੀ, ਜਿਹਦਾ ਨਾਮ ਹਰਜਿੰਦਰ ਸਿੰਘ ਏਲੀਅਸ ਲਾਲੀ ਪਾਇਆ ਗਿਆ। ਇਹ ਬੰਦਾ ਕਮਿਸ਼ਨਰੇਟ ਜਲੰਧਰ ਦੇ ਵਿੱਚ ਹੀ, ਇੱਕ ਪਿੰਡ ਹੈਗਾ ਹਮੀਰੀ ਖੇੜਾ, ਉੱਥੇ ਦਾ ਰਹਿਣ ਵਾਲਾ ਸੀਗਾ। 2 ਘੰਟਿਆਂ ਤੋਂ ਬਾਅਦ ਹੀ ਜਿਹੜਾ ਇਹਨੂੰ ਸਦਰ ਨਕੋਦਰ ਦੇ ਏਰੀਏ ਵਿੱਚ ਗੱਡੀ ਸਮੇਤ ਜਿਹੜਾ ਇਹਨੂੰ ਅਰੈਸਟ ਕਰ ਲਿਆ ਗਿਆ। ਇਹਦੀ ਇੰਟੈਰੋਗੇਸ਼ਨ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਵੀ ਇਹ ਦੋ ਬੰਦਿਆਂ ਨੇ ਕ੍ਰਾਈਮ ਕੀਤਾ, ਇਹਦਾ ਨਾਲ ਦਾ ਜਿਹੜਾ ਸਾਥੀ ਸੀਗਾ ਉਹ ਮਨਜੋਤ ਸਿੰਘ ਏਲੀਅਸ ਜੋਤਾ ਸੀ, ਜਿਹੜਾ ਕਿ ਸਰ ਹਰਮਿੰਦਰ ਸਿੰਘ ਦੇ ਪਿੰਡ ਦਾ ਹੀ ਕੰਗ ਸਾਬੂ ਦਾ ਰਹਿਣ ਵਾਲਾ ਸੀਗਾ। ਇਹਨਾਂ ਦੋਵਾਂ ਬੰਦਿਆਂ ਨੇ ਪਲੈਨ ਕਰਕੇ ਇਹ ਕਿਡਨੈਪਿੰਗ ਕੀਤੀ। ਜੋਤੇ ਬਾਰੇ ਪਤਾ ਕੀਤਾ ਗਿਆ, ਇਹਨਾਂ ਨੇ ਦੱਸਿਆ ਹਰਜਿੰਦਰ ਲਾਲੀ ਨੇ ਵੀ, ਆਫਟਰ ਕ੍ਰਾਈਮ ਅਸੀਂ ਅੱਡ ਹੋ ਗਏ ਸੀਗੇ, ਮੈਂ ਹੋਰ ਕਿਸੇ ਡਾਇਰੈਕਸ਼ਨ 'ਚ ਚਲਾ ਗਿਆ, ਅਤੇ ਜਿਹੜਾ ਮਨਜੋਤ ਜੋਤਾ ਹੈਗਾ ਉਹ ਅੰਮ੍ਰਿਤਸਰ ਦੀ ਸਾਈਡ ਚਲੇ ਗਿਆ। ਅੱਜ ਪੁਲਿਸ ਨੇ ਉਹਨੂੰ ਵੀ ਅਰੈਸਟ ਕਰ ਲਿਆ, ਮਨਜੋਤ ਜੋਤਾ ਨੂੰ। ਤਰਸਿੱਕਾ ਜਗ੍ਹਾ ਹੈਗੀ ਆ ਬਿਆਸ ਅੰਮ੍ਰਿਤਸਰ ਵਾਲੇ ਪਾਸੇ। ਕਮਿਸ਼ਨਰੇਟ ਪੁਲਿਸ ਜਲੰਧਰ ਨੇ ਸੰਸ਼ੋਧਿਤ ਸਾਇਲੈਂਸਰ ਕੇ ਸਾਥ ਬੁਲਟ ਮੋਟਰਸਾਈਕਲੋਂ ਕਾ ਚਲਾਨ ਕਰਨੇ ਪਰ ਧਿਆਨ ਕੇਂਦਰਿਤ ਕਰਤੇ ਹੋਏ ਯਾਤਾਯਾਤ ਉਲੰਘਨ ਕੇ ਖਿਲਾਫ ਵਿਸ਼ੇਸ਼ ਅਭਿਆਨ ਫਿਰ ਸੇ ਲਾਗੂ ਹੋਇਆ ਹੈ। ਇਸ ਆਪਰੇਸ਼ਨ ਕਾ ਨੇਤ੍ਰਿਤਵ ਏਸੀਪੀ ਮਾਡਲ ਟਾਊਨ ਹਰਜਿੰਦਰ ਸਿੰਘ ਨੇ ਗਤ ਸਾਈਂ 6 ਵਜੇ ਸੇ ਰਾਤ 9 ਵਜੇ ਤੱਕ ਕੀਆ, ਤੋ ਵਹੀਂ PPR ਮੋਲ ਜਲੰਧਰ ਮੇਂ ਨਕਾਬੰਦੀ ਔਰ ਵਾਹਨ ਨਿਰੀਕਸ਼ਣ ਆਯੋਜਿਤ ਕੀਏ ਗਏ, ਜਿਸਮੇਂ ਯਾਤਾਯਾਤ ਨਿਯਮੋਂ ਕਾ ਉਲੰਘਨ ਕਰਨੇ ਵਾਲੇ ਵਾਹਨੋਂ ਕੀ ਪਹਿਚਾਨ ਕਰਨੇ ਔਰ ਤਤਕਾਲ ਚਾਲਨ ਲਾਗੂ ਕਰਨੇ ਪਰ ਧਿਆਨ ਕੇਂਦਰਿਤ ਕੀਆ ਗਿਆ। ਇਸ ਆਪਰੇਸ਼ਨ ਕੋ ਥਾਣਾ ਡਿਵੀਜ਼ਨ ਨੰਬਰ 7 ਕਮਿਸ਼ਨਰੇਟ ਪੁਲਿਸ ਜਲੰਧਰ ਕੀ ERS ਟੀਮ ਕੀ ਸਹਿਯੋਗ ਸੇ ਡਰਾਈਵ ਕਾ ਮੁੱਖ ਫੋਕਸ ਅਵੈਧ ਸੰਸ਼ੋਧਿਤ ਸਾਇਲੈਂਸਰ ਪਰੀ ਬੁਲਟ ਮੋਟਰਸਾਈਕਲੋਂ ਪਰ ਕਾਰਵਾਈ ਕਰਨਾ ਥਾ। ਕੁੱਲ 70 ਵਾਹਨੋਂ ਕੀ ਜਾਂਚ ਕੀ ਗਈ, ਜਿਸਕੇ ਪਰਿਣਾਮ ਸਵਰੂਪ 10 ਚਲਾਨ ਕੀਏ ਗਏ, ਜਿਨਮੇਂ ਖਿੜਕੀਓ ਪਰ ਅਵੈਧ ਕਾਲੀ ਫਿਲਮ ਵਾਲੇ ਵਾਹਨੋਂ ਕੇ ਲਈ 3, ਦੁਪਹੀਆ ਵਾਹਨੋਂ ਪਰ ਟ੍ਰਿਪਲ ਸਵਾਰੀ ਕੇ ਲਈ 3 ਔਰ ਧਵਨੀ ਪ੍ਰਦੂਸ਼ਣ ਪੈਦਾ ਕਰਨੇ ਵਾਲੇ ਸੰਸ਼ੋਧਿਤ ਸਾਇਲੈਂਸਰ ਵਾਲੇ ਬੁਲਟ ਮੋਟਰਸਾਈਕਲੋਂ ਕੇ ਲਈ 3 ਚਲਾਨ ਸ਼ਾਮਿਲ ਹੈ। ਇਸਕੇ ਅਤਿਰਿਕਤ ਵੈਧ ਦਸਤਾਵੇਜ਼ੋਂ ਕੇ ਅਭਾਵ ਮੇਂ 1 ਮੋਟਰਸਾਈਕਲ ਕੋ ਵੀ ਜ਼ਬਤ ਕਰ ਦਿਆ ਗਿਆ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਰਜਨੀਸ਼ ਸ਼ਰਮਾ ਕੀ ਰਿਪੋਰਟ। ਮਾਨਯੋਗ ਪੁਲਿਸ ਕਮਿਸ਼ਨਰ ਜਲੰਧਰ ਦੀਆਂ ਹਦਾਇਤਾਂ ਅਨੁਸਾਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਿਰੁੱਧ ਅੱਜ PPR ਮਾਲ ਜਲੰਧਰ ਵਿਖੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਇਸ ਮੁਹਿੰਮ ਦੌਰਾਨ ਨਾਕਾਬੰਦੀ ਕਰਕੇ ਕਰੀਬ 70 ਵਹੀਕਲ ਚੈੱਕ ਕੀਤੇ ਗਏ। ਚੈਕਿੰਗ ਦੌਰਾਨ 10 ਚਲਾਨ ਕੀਤੇ ਗਏ, ਜਿਨ੍ਹਾਂ ਵਿਚੋਂ 3 ਬਲੈਕ ਫਿਲਮਾਂ, 3 ਬੁਲਟ ਮੋਡੀਫਾਈ, 3 ਟ੍ਰਿਪਲ ਰਾਈਡਿੰਗ ਤੇ 1 ਵਹੀਕਲ ਇੰਪਾਉਂਡ ਕੀਤਾ ਗਿਆ। ਜੰਡਿਆਲਾ ਗੁਰੂ ਕੇ ਨਜ਼ਦੀਕ ਬਿਆਸ ਦਰਿਆ ਮੇਂ ਗਣਪਤੀ ਵਿਸਰਜਨ ਕੇ ਲਈ ਬੜੀ ਸੰਖਿਆ ਮੇਂ ਸ਼ਰਧਾਲੂ ਪਹੁੰਚੇ। ਇਸ ਦੌਰਾਨ ਸ਼ਰਧਾਲੂ ਗਣਪਤੀ ਬੱਪਾ ਜੀ ਕੀ ਮੂਰਤੀਆਂ ਲੇਕਰ ਬਿਆਸ ਦਰਿਆ ਕੇ ਕਿਨਾਰੇ ਪਹੁੰਚੇ। ਇਸ ਦੌਰਾਨ ਸਰਵਪ੍ਰਥਮ ਭਗਵਾਨ ਗਣਪਤੀ ਜੀ ਕੀ ਆਰਤੀ ਕੀ ਗਈ ਔਰ ਵਿਸਰਜਨ ਕਰਨ ਸੇ ਪਹਿਲੇ ਗਣਪਤੀ ਜੀ ਕੇ ਕਾਨੂੰ ਮੇਂ ਭਕਤੋਂ ਦੁਆਰਾ ਆਪਣੀ ਮਨੋਕਾਮਨਾ ਬਤਾਈ ਗਈ। ਇਸ ਮੌਕੇ ਪਰ ਰਾਸ਼ਟਰੀ ਭਗਵਾਂ ਸੈਨਾ ਸੰਗਠਨ ਕੇ ਰਾਸ਼ਟਰੀ ਪ੍ਰਧਾਨ ਪੰਕਜ ਦਵਿਸਰ, ਅੰਮ੍ਰਿਤਸਰ ਮਹਿਲਾ ਕਾਂਗਰਸ ਜ਼ਿਲ੍ਹਾ ਪ੍ਰਧਾਨ ਸ਼ਿਵਾਨੀ ਸ਼ਰਮਾ, ਤਰਨਦੀਪ ਸਿੰਘ, ਰਿਤੂ ਸਹਿਤ ਅਲੱਗ ਅਲੱਗ ਭਕਤੋਂ ਸੇ ਜਬ ਬਾਤ ਕੀ ਗਈ ਤੋ ਉਨ੍ਹੋਂਨੇ ਕਿਹਾ ਕਿ ਇਹ ਹਿੰਦੂ ਧਰਮ ਕਾ ਮੁੱਖ ਤਿਉਹਾਰ ਹੈ ਔਰ ਯੇ ਵੇ ਬਹੁਤ ਖੁਸ਼ ਹੈ ਕਿ ਭਗਵਾਨ ਗਣਪਤੀ ਜੀ ਕੋ ਘਰ ਮੇਂ ਸਥਾਪਿਤ ਕਰਨੇ ਕੇ ਬਾਅਦ ਆਜ ਵੇ ਬਿਆਸ ਦਰਿਆ ਮੇਂ ਵਿਸਰਜਨ ਕਰਨੇ ਕੇ ਲਈ ਆਏ ਹੈ। ਉਨ੍ਹੋਂਨੇ ਕਿਹਾ ਕਿ ਬੀਤੇ ਵਰਸ਼ੋਂ ਕੇ ਦੌਰਾਨ ਦਰਿਆ ਕੇ ਕਿਨਾਰੇ ਵਾਹਨੋਂ ਕੀ ਪਾਰਕਿੰਗ ਔਰ ਪੱਕੀ ਸੀੜੀਆਂ ਨਾ ਹੋਣੇ ਕੇ ਕਾਰਨ ਵੇ ਪਰੇਸ਼ਾਨ ਹੋਤੇ ਥੇ, ਲੇਕਿਨ ਇਸ ਵਾਰ ਪ੍ਰਸ਼ਾਸਨ ਨੇ ਹਿੰਦੂ ਧਰਮ ਕੀ ਭਾਵਨਾਓਂ ਕੋ ਮੁੱਖ ਰੱਖਦੇ ਹੋਏ ਸੁਰੱਖਿਆ ਸਹਿਤ ਅਨਯ
सभी पुख्ता प्रबंध किए हैं, जिसके लिए भी प्रशासन का आभार व्यक्त करते हैं और उम्मीद करते हैं कि भविष्य में भी प्रशासन इसी तरह भक्तों का सहयोग करेगा। इस दौरान भक्तों ने ढोल की थाप पर नाचते गाते हुए इस त्यौहार को धूमधाम से मनाया और एक दूसरे को शुभकामनाएं भी दी। जंडियाला गुरु से हलचल के लिए अश्वनी शर्मा की रिपोर्ट। मेरा नाम शिवानी शर्मा है, मैं अमृतसर महिला कांग्रेस की डिस्ट्रिक्ट प्रेसिडेंट हाँ। अज इन्नी दिन गणपति जी विराज रहे ने, अज विसर्जन वास्ते आए हाँ, भावुक भी हाँ, पर नाल दे नाल सब नूं वधाइयां दे रहे हाँ कि इस तरह ही खुशियां भरे दिन इस तरह ही आंदे रहन, हर साल असीं इस तरह ही मनाते रहिए, सारे सब तरफ सुख समृद्धि आवे, देश दा पंजाब जिहड़ा वै सारा नशे तों उभरे, सब पासे खुशहाली होवे, लोकां दे काम काज चलन, यही दुआवां दे नाल असीं गणपति विसर्जन कर रहे हैं। ਅਸੀਂ ਇਹੀ ਮਨਤ ਮੰਗੀ ਹੈ ਕਿ ਸਾਡੇ ਪੰਜਾਬ 'ਚ ਜਿਹੜਾ ਬੁਰਾ ਨਸ਼ਾ ਹੋਵੇ ਨਾ, ਪਹਿਲਾਂ ਤਾਂ ਇਹ ਨਿਕਲੇ, ਉਸ ਤੋਂ ਬਾਅਦ ਸਾਰੇ ਪਰਿਵਾਰਾਂ ਵਿੱਚ ਖੁਸ਼ੀਆਂ ਰਹਿਣ, ਕਿਉਂਕਿ ਜੇ ਨਸ਼ਾ ਨਿਕਲ ਜਾਏਗਾ ਤਾਂ ਸਾਰੇ ਪਰਿਵਾਰ ਆਪੇ ਖੁਸ਼ ਹੋ ਜਾਣ। ਮੈਂ ਜੀ ਰਾਸ਼ਟਰੀ ਭਗਵਾ ਸੇਨਾ ਸੰਗਠਨ ਦਾ ਰਾਸ਼ਟਰੀ ਪ੍ਰਧਾਨ ਪੰਕਜ ਦਵੇਸਰ, ਸਾਡੇ ਜਿਹੜੇ ਸੁਨੀਲ ਭਾਜੀ ਸੀ ਉਹਨਾਂ ਨੇ ਆਪਣੇ ਘਰ ਦੇ ਵਿੱਚ ਸਾਡੇ ਗਣਪਤੀ ਬਾਬਾ ਜੀ ਮੋਰੀਆ ਜੀ ਨੂੰ ਸਥਾਪਿਤ ਕੀਤਾ ਸੀ। ਅੱਜ ਸਾਡੇ ਸਾਰੀ ਭਗਵਾ ਸੇਨਾ ਦੀ ਟੀਮ, ਹਿੰਦੂ ਸੰਗਠਨ ਅਸੀਂ ਆਪਾਂ ਮਿਲ ਕੇ ਅੱਜ ਇੱਥੇ ਬਿਲਕੁਲ ਸ਼ਰਧਾ ਪੂਰਵ ਨਾਲ ਪੂਰੀ ਮਰਿਆਦਾ ਦੇ ਨਾਲ ਗਣਪਤੀ ਵਿਸਰਜਨ ਬਿਆਸ ਨਹਿਰ ਤੇ ਕਰਨਾ ਹੈ, ਤੇ ਨਾਲ ਦੇ ਨਾਲ ਅਸੀਂ ਸੁਨੀਲ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਇਸ ਕੰਮ ਦੀ। ਹਿੰਦੂ ਸਮਾਜ ਦਾ ਇਹ ਬੜਾ ਵੱਡਾ ਤਿਉਹਾਰ ਹੈ ਜੀ, ਗਣਪਤੀ ਪਾਪਾ ਮੋਰੀਆ, ਲੋਕ ਆਪਣੇ ਘਰ ਦੇ ਵਿੱਚ ਰੱਖ ਕੇ ਸੁੱਖ ਸ਼ਾਂਤੀ ਮੰਗਦੇ ਨੇ ਜੀ, ਇਸ ਲਈ ਅੱਜ ਵਿਸਰਜਨ ਕਰਨੇ। ਪਰ ਨਾਲ ਦੇ ਨਾਲ ਮੈਂ ਉਹਨਾਂ ਲੋਕਾਂ ਨੂੰ ਅਪੀਲ ਵੀ ਕਰਾਂਗਾ ਕਿ ਜੋ ਲੋਕ ਖੁੱਲ੍ਹੇ ਪਾਣੀ ਦੇ ਵਿੱਚ ਇਹਦਾ ਵਿਸਰਜਨ ਨਹੀਂ ਕਰਦੇ, ਦੇਖੋ ਬਿਆਸ ਵਰਗੀਆਂ ਥਾਵਾਂ ਜਿੱਥੇ ਵੱਡੇ ਦਰਿਆ ਨੇ ਉੱਥੇ ਵਿਸਰਜਨ ਕਰੋ, ਛੋਟੇ ਛੋਟੇ ਜਿਹੜੇ ਨਹਿਰਾਂ ਉੱਥੇ ਵਿਸਰਜਨ ਨਾ ਕਰੋ, ਇਹ ਸਾਡਾ ਮੈਸੇਜ ਹੈ ਭਗਵਾਨ ਦਾ। ਇਸ ਲਈ ਮਰਿਆਦਾ 'ਚ ਰਹਿ ਕੇ ਆਪਣੇ ਸਮਾਜ ਦਾ ਕੰਮ ਕਰੋ, ਆਪਣੇ ਦੇਵੀ ਦੇਵਤਿਆਂ ਨੂੰ ਮਨਾਓ, ਤਾਂ ਜੋ ਤੁਹਾਡੇ ਘਰ ਨੂੰ ਆਸ਼ੀਰਵਾਦ ਦੇਣ, ਸੁੱਖ ਸਮਰਿੱਧੀ ਬਣੀ ਰਹੇ। ਦੇਖੋ ਜੀ, ਮੈਂ SSP ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਦਿਹਾਤੀ ਦੇ SSP ਨੇ ਚਰਨਜੀਤ ਜੀ, ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਪਾਇਲਟ ਵੀ ਨਾਲ ਲਾਈ, ਸੁਰੱਖਿਆ ਪ੍ਰਬੰਧ ਵੀ ਕੀਤੇ, ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਸੀ। ਅੱਜ ਇੱਥੇ ਪੂਰੀ ਭੀੜ ਸੀ, ਪਰ ਉਹਨਾਂ ਨੇ ਹਿੰਦੂ ਸਮਾਜ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਉਹਨਾਂ ਨੇ ਬਿਲਕੁਲ ਉਹਨਾਂ ਨੇ ਸੁਰੱਖਿਆ ਦੇ ਪ੍ਰਬੰਧ ਕੀਤੇ। ਅਸੀਂ ਇਹਨਾਂ ਦਾ ਬਹੁਤ ਬਹੁਤ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਾਂ, ਖਾਸ ਕਰਕੇ SSP ਦੇ ਹੱਥ ਜੀ ਦਾ। ਮੇਰਾ ਨਾਮ ਬਲਿੰਦਰ ਸ਼ਰਮਾ, ਰਾਸ਼ਟਰੀ ਭਗਵਾ ਸੇਨਾ ਦਾ ਚੇਅਰਮੈਨ ਆ। ਅੱਜ ਸਾਰੇ ਨਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ, ਜੈ ਸ਼੍ਰੀ ਰਾਮ। ਦੇਖੋ ਜੀ, ਇੱਕ ਹਿੰਦੂ ਧਰਮ ਦਾ ਜਿਹੜਾ ਬੜਾ ਪਵਿੱਤਰ ਤਿਉਹਾਰ ਆ, ਇਹ ਸਾਰੇ ਭਰਾਵਾਂ ਨੂੰ ਰਲ ਕੇ ਮਨਾਉਣਾ ਚਾਹੀਦਾ ਵਾ। ਇੱਕ ਮੈਂ ਬੇਨਤੀ ਕਰਦਾ ਕਿ ਜਿਹੜਾ ਵੀ ਤਿਉਹਾਰ ਮਨਾਇਆ ਜਾਵੇ ਉਹ ਮਰਿਆਦਾ ਦੇ ਵਿੱਚ ਮਨਾਇਆ ਜਾਵੇ। ਅੱਜ ਸਾਡੇ ਸੁਨੀਲ ਭਾਜੀ ਜੀ, ਜੋ ਵੱਡੇ ਭਰਾ ਸਾਡੇ PTC ਨਿਊਜ਼ ਤੋਂ, ਉਹਨਾਂ ਦੇ ਘਰ ਪੂਜਾ ਕੀਤੀ ਗਈ ਆ, ਉਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਗੋਦਰੇਜ ਐਂਟਰਪ੍ਰਾਈਜ਼ਸ ਗਰੁੱਪ ਕੇ ਗੋਦਰੇਜ ਐਂਡ ਬਾਇਸ ਕੇ ਐਂਪਲਾਈਸੈਂਸ ਵਿਵਸਾਈ ਨੇ AI ਟੈਕਨੋਲੋਜੀ ਸੇ ਚੱਲਨੇ ਵਾਲੇ ਉਤਪਾਦੋ ਕਾ ਵਿਸਤ੍ਰਿਤ ਪੋਰਟਫੋਲੀਓ ਪੇਸ਼ ਕੀਆ, ਜੋ ਕਿ ਪੰਜਾਬ ਮੇਂ ਉਪਭੋਕਤਾਓਂ ਕੇ ਲੀਏ ਸਟੋਰ ਮੇਂ ਉਪਲਬਧ ਹੋਗਾ। ਇਸ ਅਵਸਰ ਪਰ ਜਾਣਕਾਰੀ ਦੇਤੇ ਹੋਏ ਗੋਦਰੇਜ ਐਂਪਲਾਈਸਿਸ ਕੇ ਬਿਜ਼ਨਸ ਹੈੱਡ ਔਰ ਐਗਜ਼ੀਕਿਊਟਿਵ ਵਾਈਸ ਪ੍ਰੈਜ਼ੀਡੈਂਟ ਕਮਲ ਨੰਦੀ ਨੇ ਕਿਹਾ ਕਿ ਆਜ ਕੇ ਦੌਰ ਮੇਂ ਉਪਭੋਕਤਾ ਟੈਕਨੋਲੋਜੀ ਕੇ ਸ਼ੌਕੀਨ ਹੈ ਔਰ ਉਨ੍ਹੇ ਆਪਣੇ ਉਤਪਾਦੋਂ ਮੇਂ ਆਰਟੀਫਿਸ਼ਲ ਇੰਟੈਲੀਜੈਂਸ ਪਸੰਦ ਹੈ, ਚਾਹੇ ਵੀ ਡਿਵਾਈਸਿਸ ਹੋ ਜਾਂ ਕੋਈ ਅਪਲਾਈਸਿਸ। ਇਸੇ ਧਿਆਨ ਮੇਂ ਰੱਖਤੇ ਹੋਏ ਗੋਦਰੇਜ ਕੇ ਵਿਭਿੰਨ ਅਪਲਾਈਸਿਸ ਜੈਸੇ ਵਾਸ਼ਿੰਗ ਮਸ਼ੀਨ, ਰੈਫ੍ਰਿਜਰੇਟਰ ਔਰ ਏਅਰ ਕੰਡੀਸ਼ਨਰ ਆਦਿ ਮੇਂ AI ਟੈਕਨੋਲੋਜੀ ਕਾ ਉਪਯੋਗ ਕੀਆ ਗਿਆ ਹੈ, ਜੋ ਉਪਯੋਗ ਕੀ ਨਿਗਰਾਨੀ ਕਰਤੀ ਹੈ, ਆਸ ਪਾਸ ਕੇ ਮੌਸਮ, ਭੋਜਨ ਕੇ ਬਾਹਰ, ਪਾਣੀ, ਡਰਮ ਸੰਤੁਲਨ ਜੈਸੇ ਵਿਭਿੰਨ ਮਾਪਦੰਡੋ ਕੇ ਅਨੁਰੂਪ ਮਸ਼ੀਨ ਕਾ ਪ੍ਰਦਰਸ਼ਨ ਸੁਨਿਸ਼ਚਿਤ ਕਰਤੀ ਹੈ। ਵਹੀ ਉਨ੍ਹਾਂ ਕਿਹਾ ਕਿ ਆਗਾਮੀ ਤਿਉਹਾਰੀ ਮੌਸਮ ਮੇਂ ਉੱਤਰੀ ਖੇਤਰ ਮੇਂ ਉਦਯੋਗ ਕੇ ਲੀਏ ਗਰਮੀਓ ਕੀ ਸ਼ੁਰੂਆਤ ਸ਼ਾਨਦਾਰ ਰਹੀ, ਅਧਿਕ ਸ਼ਮਤਾ ਔਰ ਇੰਟੈਲੀਜੈਂਟ ਟੈਕਨੋਲੋਜੀ ਵਾਲੇ ਉਨਕੇ ਪ੍ਰੀਮੀਅਮ ਉਤਪਾਦ ਰੇਂਜ ਮੇਂ ਕਈ ਕਿਸਮ ਕੇ ਨਏ ਉਤਪਾਦੋ ਕੇ ਸਾਥ ਉਨ੍ਹੇ ਇਸ ਤਿਉਹਾਰੀ ਮੌਸਮ ਮੇਂ 40% ਕੀ ਵ੍ਰਿਧੀ ਕੀ ਉਮੀਦ ਕੀ ਹੈ। ਉਨ੍ਹਾਂ ਨੇ ਕਿਹਾ ਕਿ ਇੰਟੈਲੀਜੈਂਟ ਮੇਡ ਇਨ ਇੰਡੀਆ AI ਟੈਕਨੋਲੋਜੀ ਕੇ ਸਾਥ ਵਿਆਪਕ ਉਤਪਾਦ
लाइनअप को पेश करते हुए खुशी हो रही है, जिससे ये उत्पाद जरूरत के अनुरूप काम करती हैं और सुविधा बढ़ जाती है। अमृतसर से हलचल के लिए सुनील खोसला की रिपोर्ट। आज हम यहाँ पे एक रोड शो कर रहे हैं, जिसपे हमारे सारे नए प्रोडक्ट्स जो फेस्टिव में आ रहे हैं कंज्यूमर्स के लिए, वो हम दिखा रहे हैं हमारे ट्रेड पार्टनर्स को। ये प्रोडक्ट्स सारे AI पावर्ड फीचर्स के साथ आ रहे हैं। सारे हाई एंड जो रेफ्रिजरेटर्स है, वॉशिंग मशीन्स है, कंडीशनर्स है, इसमें AI पावर्ड फीचर्स है, जिसमें सेंसर बेस्ड कंट्रोल्स है जो एफिशिएंसीज बढ़ा देते हैं, जो सेंस करते हैं। फॉर एग्जांपल आपका लोड सेंसिंग हो गया, आपका वाटर में सोप सेंसिंग हो गया, आपके रेफ्रिजरेटर में वायरस सेंसिंग हो गया। आपको एक्सटर्नल क्लाइमेट देख के अकॉर्डिंगली कंप्रेसर रन करते हैं कि अगर बहुत ज़्यादा गर्मी ज़्यादा है, कंप्रेसर ज़्यादा रन करके टेम्परेचर मेंटेन करते हैं। सो सारा सेंसर बेस्ड फीचर्स हमने AI के ज़रिए कंट्रोल कर रहे हैं और कंज्यूमर्स को कन्वीनियंस और कंफर्ट दे रहे हैं थ्रू दिस प्रोडक्ट्स। सो ये आज हमारा लॉन्च है। हम आगे बहुत सारे टेक्नोलॉजीज लॉन्च कर चुके हैं पिछले साल, जैसे कि एंटी लीक एयर कंडीशनर में लॉन्च किए हैं, जैसे कि आपके टर्बो चिल लॉन्च किए हैं, AC में हमने एंटी लीक किया है, फिर इस बार हमने वोक सीरीज़ लॉन्च किया है, रेफ्रिजरेटर में नैनो टेक्नोलॉजी लॉन्च किया है। सो ये सारे टेक्नोलॉजीज़ के अलावा ये जो नया प्रोडक्ट्स है, ये इसके साथ AI पावर्ड फीचर्स भी होंगे सारे प्रीमियम प्रोडक्ट्स में। सो ये आज के हमारे लॉन्च है। हम उम्मीद करते हैं कि कंज्यूमर्स को बहुत पसंद आएंगे और स्पेसिफिकली पंजाब जैसे स्टेट में, जहाँ पे हमारी इक्विटी काफ़ी स्ट्रॉन्ग है, हम ज़रूर पसंद करेंगे। हाई एंड में इस तरह का फीचर्स कस्टमर पसंद करेंगे और हमारे ब्रांड को। उत्तर भारत के प्रसिद्ध श्री सिद्ध बाबा सोडल मेले में दूर दूर से भक्त माथा टेकने के लिए पहुंच रहे हैं। इसी के तहत पूर्व CPS KD भंडारी अपने परिवार से श्री सिद्ध बाबा सोडल मेले में माथा टेकने के लिए पहुंचे। इस दौरान उन्होंने श्री सिद्ध बाबा सोडल जी के दरबार में माथा टेक का आशीर्वाद प्राप्त किया। इस दौरान उनकी धर्मपत्नी नीना भंडारी भी उपस्थित रहीं। तो वहीं श्री सिद्ध बाबा सोडल ट्रस्ट एवं चड्डा बरादरी की ओर से KD भंडारी को बाबा जी का सिरोपा एवं समृद्धि चिन्ह देकर विशेष रूप से सम्मानित किया गया। तो वहीं इसी के तहत आप नेता प्रदीप खुल्लर ने भी सपरिवार बाबा जी के दरबार में माथा टेक का आशीर्वाद प्राप्त किया। जालंधर से हलचल के लिए कैमरामैन सुदेश भगत की रिपोर्ट। बाबा सोडल जी का मेला बहुत ही श्रद्धा और भाव के नाल चड्डा बरादरी वालों, ट्रस्ट वालों, ग्राम सेवा कमेटी वालों, सुधार सभा वालों, हर साल की तरह इस साल भी पूरे विदेशों के विचों भी, हिंदुस्तान के विचों भी संख्या में आके अज श्री सिद्ध बाबा जी लोगों की मन की मुराद पूरी होती है। जो भी सच्चे मन का कोई तो मुराद अपनी मंदव है, बाबा जी की मुराद पूरी करते हैं। और अगले साल तो परिवार सहित जितने आगे श्री सिद्ध बाबा है, बाबा जी का शुकराना करता है। मैं सारी संगत को बहुत ही बधाई दूंगा, बाबा जी का अरदास करूंगा कि तुम्हारी कृपा सारे ते बनी रहे, साडा हिंदुस्तान पर वैभव से पहुंचे, साडा पंजाब सूबा एक नंबर से पहुंचे, पंजाब के विचो नशे का खात्मा होवे, साडा भाईचारा मजबूत बने, ऐसी बाबा जी की मैं प्रार्थना करता हाँ। और मैं पुलिस प्रशासन का भी कमिश्नर साहब का भी धन्यवाद करूँगा कि जिन्होंने बहुत ही अच्छे तरीके सारी व्यवस्था की है। पुलिस
ਪ੍ਰਸ਼ਾਸਨ ਬੜੀ ਇਮਾਨਦਾਰੀ ਦੇ ਨਾਲ ਲਗਨ ਦੇ ਨਾਲ ਟ੍ਰੈਫਿਕ ਨੂੰ ਸੰਭਾਲ ਲਿਆ ਹੈ। ਮੈਂ ਉਹਨਾਂ ਦਾ ਵੀ ਸ਼ਰਮਾ ਜੀ ਦਾ ਧੰਨਵਾਦ ਕਰੂੰਗਾ ਔਰ ਮੈਂ DC ਸਾਹਿਬ ਦਾ ਧੰਨਵਾਦ ਕਰੂੰਗਾ ਪ੍ਰਸ਼ਾਸਨ ਵੱਲੋਂ ਜਿਨ੍ਹਾਂ ਨੇ ਬਹੁਤ ਹੀ ਸਮੁੱਚੇ ਤਰੀਕੇ ਦੇ ਨਾਲ ਵਧੀਆ ਇੰਤਜ਼ਾਮ ਕੀਤੇ ਹੈ। ਮੈਂ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਦਾ ਧੰਨਵਾਦ ਕਰੂੰਗਾ ਗੌਤਮ ਜੈਨ ਸਾਹਿਬ ਦਾ ਜਿਨ੍ਹਾਂ ਨੇ ਪੂਰੀ ਵਿਵਸਥਾ ਕਰਕੇ ਕਿਉਂਕਿ ਮੇਲਾ ਲਗਭਗ ਹਫ਼ਤਾ ਚੱਲਦਾ ਹੈ ਪੂਰੀ ਸਫਾਈ ਵਿਵਸਥਾ ਕਰਨੀ ਹਰ ਚੀਜ਼ ਦੇਖਣੀ ਅਤੇ ਬਹੁਤ ਹੀ ਮਿਹਨਤ ਦਾ ਕੰਮ ਹੁੰਦਾ ਹੈ। ਕਿੱਡਾ ਬਰਾਦਰੀ ਕਿੱਡਾ ਟਰੱਸਟ ਜੀਤਲ ਬੇ ਜੀ ਤਸੇਰ ਕਪੂਰ ਜੀ ਸੁਦੇਸ਼ ਚੱਡਾ ਜੀ ਸੁੰਦਰ ਚੱਡਾ ਜੀ ਇਹ ਸਾਰੇ ਬਹੁਤ ਹੀ ਲਗਨ ਦੇ ਨਾਲ ਕੰਮ ਕਰ ਰਹੇ ਹੈ। ਸਾਡਾ ਵੀਰ ਬੱਬੀ ਚੱਡਾ ਜੀ ਬਿੱਲੂ ਚੱਡਾ ਜੀ ਸ਼ਾਮ ਲਾਲ ਚੱਡਾ ਜੀ ਇਹਨਾਂ ਦੀ ਪੂਰੀ ਟੀਮ ਵੀ ਮੈਂ ਦੇਖ ਰਿਹਾ ਕਾਫੀ ਦਿਨਾਂ ਤੋਂ ਮਿਹਨਤ ਕਰ ਰਹੀ ਹੈ ਔਰ ਬਾਬਾ ਜੀ ਇਹਨਾਂ ਸਾਰਿਆਂ 'ਤੇ ਆਪਣਾ ਮਿਹਰ ਭਰੇ ਹੱਥ ਰੱਖਣ। ਅਸੀਂ ਕਹਿੰਦੇ ਰਹਾਂਗੇ ਧਰਮ ਔਰ ਸਮਾਜ ਦੀ ਸੇਵਾ ਕਰੀਏ ਸਾਰੀ ਸੰਗਤ ਅੰਦਰ ਫਿਰ ਅੱਜ ਦੇ ਪਾਵਨ ਜੈਕਾਰਾ ਏ ਬਾਬਾ ਸੁੰਦਰ ਜੀ ਦਾ ਬੋਲ ਸਾਚੇ ਦਰਬਾਰ ਕੀ ਜੈ। ਅੱਜ ਸ਼੍ਰੀ ਸਿੱਧ ਬਾਬਾ ਸੁੰਦਰ ਜੀ ਦੇ ਇਸ ਪਾਵਨ ਤੇ ਪਵਿੱਤਰ ਦਰਬਾਰ ਦੇ ਵਿੱਚ ਪਿਛਲੇ ਸੈਂਕੜੇ ਸਾਲਾਂ ਤੋਂ ਜੋ ਨਿਰੰਤਰ ਬਾਬਾ ਜੀ ਦਾ ਮੇਲਾ ਚੱਲ ਰਿਹਾ ਅੱਜ ਉਹ ਵਾਰਸ਼ਿਕ ਮੇਲਾ ਬਾਬਾ ਜੀ ਦਾ 17 ਸਤੰਬਰ 2024 ਨੂੰ ਆਇਆ। ਇਸ ਮੇਲੇ ਦੇ ਵਿੱਚ ਜਲੰਧਰ ਸ਼ਹਿਰ ਹੀ ਨਹੀਂ ਪੂਰੇ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਜਿਹੜੀਆਂ ਉਹ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਆਉਂਦੀਆਂ ਤੇ ਇਸ ਮੰਦਿਰ ਦੀ ਪ੍ਰਬੰਧਕ ਕਮੇਟੀ ਜੋ ਆਏ ਹੋਏ ਭਗਤਾਂ ਦਾ ਸਨਮਾਨ ਤੇ ਸਨਮਾਨ ਦਾ ਪੂਰਾ ਖਿਆਲ ਰੱਖਦੀ ਹੈ। ਮੈਂ ਇੱਕ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਇਸ ਟਰੱਸਟ ਦੇ ਚੇਅਰਮੈਨ ਹਿੰਦੂ ਸਮਾਜ ਦੀ ਰੀੜ ਦੀ ਹੱਡੀ ਦੈਨਿਕ ਸਵੇਰਾ ਅਖਬਾਰ ਦੇ ਸੰਪਾਦਕ ਸ਼੍ਰੀਮਾਨ ਸ਼ੀਤਲ ਵਿੱਚ ਜੀ ਉਹਨਾਂ ਦਾ ਇਸ ਟਰੱਸਟ ਦੇ ਉੱਤੇ ਬਹੁਤ ਵੱਡਾ ਆਸ਼ੀਰਵਾਦ ਹੈ। ਉਹਨਾਂ ਦੇ ਨਾਲ ਸਮੂਹ ਚੱਡਾ ਬਰਾਦਰੀ ਉਹਨਾਂ ਦੇ ਨਾਲ ਪਿਛਲੇ ਕਾਫੀ ਸਾਲਾਂ ਤੋਂ ਛੋਟੇ ਭਰਾ ਬੱਚਿਆਂ ਦੀ ਤਰ੍ਹਾਂ ਸੇਵਾ ਕਰਨ ਵਾਲੇ ਬੱਬੀ ਚੱਡਾ ਜੀ ਸ਼ਾਮ ਲਾਲ ਚੱਡਾ ਜੀ ਦੇਵੀ ਤਲਾ ਮੰਦਿਰ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਾਡੇ ਰਮਨ ਸ਼ਰਮਾ ਜੀ ਸਤਿਕਾਰਯੋਗ ਮੇਰੇ ਛੋਟੇ ਭਾਈ ਜਲੰਧਰ ਮੀਡੀਆ ਤੋਂ ਉਸ ਤੋਂ ਪਹਿਲਾਂ ਸਮਾਜਿਕ ਤੌਰ ਤੇ ਲੋਕਾਂ ਦੀ ਸੇਵਾ ਕਰਨ ਵਾਲੇ ਸੰਦੀਪ ਸ਼ਰਮਾ ਜੀ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਮੈਨੂੰ ਇੰਨਾ ਲੱਗਦਾ ਵੀ ਜਿਸ ਦਿਨ ਜਲੰਧਰ ਇਹਨਾਂ ਦੇ ਪਿਤਾ ਜੀ ਜਾਂ ਦਾਦਾ ਜੀ ਆਏ ਤੇ ਜੇ ਸਭ ਤੋਂ ਪਹਿਲਾਂ ਕਿਸੇ ਨੇ ਆਪਣਾ ਆਸ਼ੀਰਵਾਦ ਦਿੱਤਾ ਤੇ ਬਾਬਾ ਸੋਢਲ ਜੀ ਨੇ ਦਿੱਤਾ। ਇਹ ਗੱਲ ਮੈਂ ਤਾਂ ਕਹਿ ਰਿਹਾ ਸੰਦੀਪ ਸ਼ਰਮਾ ਜੀ ਤੇ ਉਹਨਾਂ ਦੇ ਪਰਿਵਾਰ ਲਈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ ਇਹ ਸੋਸ਼ਲ ਮੀਡੀਆ ਦੇ ਉੱਤੇ ਹਰ ਰੋਜ਼ ਜੇ ਕਿਸੇ ਨੂੰ ਸਵਰੂਪ ਦੇਖਣ ਨੂੰ ਮਿਲਦਾ ਬਾਬਾ ਸੋਢਲ ਜੀ ਦਾ ਹਰ ਰੋਜ਼ ਤੇ ਉਹ ਸਾਡੇ ਸੰਦੀਪ ਸ਼ਰਮਾ ਜੀ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਪਾਉਂਦੇ ਆ। ਇਸੇ ਤਰ੍ਹਾਂ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਬਾਬਾ ਜੀ ਦੇ ਮੰਦਿਰ ਦੇ ਵਿੱਚ ਐਜ਼ ਏ ਕੈਮਰਾਮੈਨ ਸੇਵਾ ਕਰ ਰਹੇ ਮੇਰੇ ਛੋਟੇ ਭਾਈ ਹਰ ਸਾਲ
ਅਨੇਕਾਂ ਭਗਤਾਂ ਨੂੰ ਬਾਬਾ ਅਮਰਨਾਥ ਬਰਫਾਨੀ ਦੇ ਦਰਸ਼ਨ ਕਰਾਉਣ ਵਾਲੇ ਸੁਦੇਸ਼ ਭਗਤ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਜੋੜਿਆਂ ਦੀ ਸੇਵਾ ਕਰ ਰਿਹਾ, ਕੋਈ ਪੰਡਾਲ ਦੀ ਸੇਵਾ ਕਰ ਰਿਹਾ। ਇਹ ਵੀ ਇੱਕ ਸੇਵਾ ਕਿ ਇਹ ਕਾਰਜਕ੍ਰਮ ਨੂੰ ਦੇਸ਼ਾਂ ਵਿਦੇਸ਼ਾਂ 'ਚ ਦਿਖਾਉਣਾ। ਇਹ ਬਹੁਤ ਬਹੁਤ ਧੰਨਵਾਦ ਸਾਡੇ ਸੁਦੇਸ਼ ਭਗਤ ਜੀ ਦਾ, ਮੇਰੇ ਛੋਟਾ ਭਾਈ ਔਰ ਮੀਡੀਆ ਤੋਂ ਸਾਡੇ ਭੱਲਾ ਸਾਹਿਬ, ਉਹ ਵੀ ਵਿਸ਼ੇਸ਼ ਤੌਰ 'ਤੇ ਆਪਣਾ ਯੋਗਦਾਨ ਪਾ ਰਹੇ ਆ। ਪੰਜਾਬ ਅਪਡੇਟ ਤੋਂ ਸਾਡੇ ਸਰਕਾਰ ਕੋਲ ਮੇਰਾ ਛੋਟਾ ਭਾਈ ਗੌਰਵ, ਜਿਹਨੂੰ ਪਿਆਰ ਨਾਲ ਅਸੀਂ ਗੁਰੂ ਵੀ ਕਹਿੰਦੇ ਹਾਂ, ਉਹ ਵੀ ਆਪਣੀ ਟੀਮ ਦੇ ਨਾਲ ਜੋ ਲਾਈਵ ਟੈਲੀਕਾਸਟ ਕਰ ਰਹੇ ਆ, ਹਰ ਘੰਟੇ ਦੋ ਘੰਟੇ ਬਾਅਦ ਬਾਬਾ ਸੋਢਾ ਜੀ ਦਾ ਲਾਈਵ ਟੈਲੀਕਾਸਟ ਉਹ ਕਰ ਰਿਹਾ। ਨਾਵਾਂ ਦੀ ਵਿਸਤਾਰ 'ਚ ਨਾ ਜਾਂਦਾ ਹੋਇਆ, ਮੇਰੇ ਨਾਲ ਆਏ ਸਾਰੇ ਸਾਥੀ, ਉਹ ਵੀ ਅੱਜ ਮਾਨਯੋਗ ਸ਼ੀਤਲ ਬੇਜੀ ਦਾ, ਮਾਨਯੋਗ ਸ਼ੀਤਲ ਬੇਜੀ ਦਾ ਧੰਨਵਾਦ ਕਰਦੇ ਹਾਂ ਅਸੀਂ ਕਿ ਪਿਛਲੇ ਕਾਫੀ ਦਿਨਾਂ ਤੋਂ ਜੋ ਸੇਵਾ ਦੇ ਕੰਮਾਂ ਦੇ ਵਿੱਚ ਉਹਨਾਂ ਨੇ ਆਪਣਾ ਅਹਿਮ ਯੋਗਦਾਨ ਪਾਇਆ। ਮੈਂ ਬਾਬਾ ਸੋਢਾ ਜੀ ਦੇ ਚਰਨਾਂ 'ਚ ਅਰਦਾਸ ਕਰਦਾ, ਬਾਬਾ ਜੀ ਸਾਡੇ ਬਾਊ ਜੀ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਣਾ। ਪਰਮਾਤਮਾ ਇਸੇ ਤਰ੍ਹਾਂ ਉਹਨਾਂ ਕੋਲ ਸਨਾਤਨ ਧਰਮ ਦੀ ਸੇਵਾ ਲੈਂਦਾ ਰਹੇ, ਉਹਨਾਂ ਦਾ ਪਰਿਵਾਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਮੈਂ ਇੱਕ ਨਾਮ ਲੈਣਾ ਭੁੱਲ ਗਿਆ ਅਤੇ ਮੈਂ ਮਾਫ਼ੀ ਵੀ ਚਾਹੁੰਦਾ, ਕਿਉਂਕਿ ਜ਼ਿਆਦਾ ਨਾਵਾਂ 'ਚ ਕਦੇ ਕਦੇ ਘਰ ਦਾ ਬੰਦਾ ਭੁੱਲ ਜਾਂਦਾ। ਸੋ ਸਾਡੇ ਇਸ ਸਮਾਜ ਦੀ ਚੌਥੀ ਅੱਖ, ਜਿਹਨੂੰ ਅਸੀਂ ਮੀਡੀਆ ਕਹਿੰਦੇ ਹਾਂ, ਦੈਨਿਕ ਸਵੇਰਾ 'ਚ ਸੀਨੀਅਰ ਜਰਨਲਿਸਟ ਸਰਕਾਰਯੋਗ ਸਤੀਸ਼ ਸ਼ਰਮਾ ਜੀ, ਮੈਂ ਉਹਨਾਂ ਕੋਲ ਮਾਫ਼ੀ ਵੀ ਮੰਗਦਾ ਅਤੇ ਉਹਨਾਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਜੋ ਦੇਖ ਰਹੇ ਸਵੇਰੇ ਉਹਨਾਂ ਨੇ ਉਹੀ ਲੋਕਾਂ ਨੂੰ ਦਿਖਾਉਣਾ। ਸੋ ਸਾਡੀ ਗਲਤੀ ਨੂੰ ਇਗਨੋਰ ਕਰਕੇ ਸ਼ਰਮਾ ਜੀ ਸਾਨੂੰ ਪੌਜ਼ਿਟਿਵ ਦਿਖਾ ਲਈਓ, ਤਾਂ ਜੋ ਕਿ ਲੋਕ ਸਾਡਾ ਵੀ ਨਾਂ ਜਿਹੜਾ ਚੰਗੇ ਕਰਮਾਂ 'ਚ ਲਈ ਰਹਿਣ। ਸੋ ਜ਼ਿਆਦਾ ਨਾ ਕੁਛ ਕਹਿੰਦਾ ਹੋਇਆ ਮੈਂ ਆਪਣੇ ਵੱਲੋਂ ਆਪਣੀ ਏਕ ਨੂਰ ਵੈਲਫੇਅਰ ਸੁਸਾਇਟੀ, ਜਿਸ ਸੁਸਾਇਟੀ ਦੇ ਉੱਤੇ ਮੇਰੇ ਬਾਬਾ ਸੋਢਾ ਜੀ ਦਾ ਬਹੁਤ ਆਸ਼ੀਰਵਾਦ ਹੈ, ਉਸ ਸੁਸਾਇਟੀ ਦੇ ਸਾਰੇ ਮੈਂਬਰਾਂ ਵੱਲੋਂ ਕਮਲਜੀਤ ਸਾਬੀ ਜੀ, ਹਰਪ੍ਰੀਤ ਬਿੱਟੂ ਜੀ, ਟਿੰਕਲ ਬਿੱਲਾ ਜੀ, ਦੀਪਕ ਸਿੰਘ ਰਠੌਰ ਜੀ, ਸਾਹਿਲ ਭਗਤ ਜੀ, ਜਤਿੰਦਰ ਜੀ, ਸਾਡੇ ਨੰਕੀ ਜੀ, ਮੁਨੀਸ਼ ਜੀ, ਸਾਡੇ ਰਕੇਸ਼ ਥਾਪਾ ਜੀ, ਸਾਰੀ ਟੀਮ ਵੱਲੋਂ ਮੈਂ ਅੱਜ ਦੇ ਮੇਲੇ ਦੀ ਵਧਾਈ ਦਿੰਦਾ। ਸ਼੍ਰੀ ਸਿੱਧ ਬਾਬਾ ਸੋਢਾ ਜੀ ਕੀ ਮੇਦੀ ਕੀ ਉਪਲਕਸ਼ਮੀ, ਸ਼੍ਰੀ ਸਿੱਧ ਬਾਬਾ ਸੋਢਾ ਟਰੱਸਟ ਏਵਮ ਚੱਟਰ ਬਿਰਾਦਰੀ ਕੀ ਤਰਫ ਸੇ ਮਿਲੀ ਵੀ ਆਨੇ ਵਾਲੀ ਭਕਤੋਂ ਕੇ ਲਿਏ ਭਵੇ ਲੰਗਰ ਕਾ ਆਯੋਜਨ ਕੀਆ ਗਿਆ। ਇਸ ਅਵਸਰ ਪਰ ਟਰੱਸਟੀ ਤਰਸੀਮ ਕਪੂਰ, ਚੱਡਾ ਬਿਰਾਦਰੀ ਕੇ ਚੇਅਰਮੈਨ ਸ਼ਾਮ ਲਾਲ ਚੱਡਾ, ਪ੍ਰਧਾਨ ਵਿਪਨ ਚੱਡਾ ਬੱਬੀ ਨੇ ਕਿਹਾ ਕਿ ਸ਼੍ਰੀ ਸਿੱਧ ਬਾਬਾ ਸੋਢਾ ਜੀ ਕੇ ਮੇਦੀ ਮੇ ਆਨੇ ਵਾਲੀ ਭਕਤੋਂ ਕੇ ਲਿਏ ਯੇ ਲੰਗਰ 24 ਘੰਟੇ ਨਿਰਵਿਘਨ ਚਲਤਾ ਰਹੇਗਾ। ਇਸ ਅਵਸਰ ਪਰ ਸੰਜੇ ਚੱਡਾ, ਅਨਿਤ ਚੱਡਾ, ਬਿੱਲੂ ਚੱਡਾ, ਰਮਨ ਸ਼ਰਮਾ, ਅਤੁਲ ਚੱਡਾ ਵੀ ਮੌਜੂਦ ਰਹੇ। ਤੋ ਵਹੀ ਮੇਦੀ ਮੇ ਹੋਏ ਚੜਾਵੇ ਕੀ ਗਿਣਤੀ ਕੋ ਵੀ ਆਰੰਭ ਕੀ ਗਈ। ਜਲੰਧਰ ਸੀ ਹਲਚਲ ਕੀ ਦੀਏ, ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। ਕੱਲ ਲੱਗਾ ਹੋਇਆ ਲੇਕਿਨ ਇੱਕ ਪਰੰਪਰਾ ਚੱਲੀ ਆ ਰਹੀ ਹੈ, ਜਿਹੜਾ ਲੰਗਰ ਹੈ ਨਾ ਮੇਲੇ ਤੋਂ ਬਾਅਦ ਵੀ ਦੋ ਦਿਨ ਚੱਲਦਾ। ਅੱਜ 18 ਤਰੀਕ ਹੈ, ਇਹ ਅੱਜ ਵੀ ਲੰਗਰ ਹੈ ਔਰ 19 ਤਰੀਕ ਨੂੰ ਕੱਲ ਵੀ ਲੰਗਰ ਲੱਗੂਗਾ। ਇਹ ਸ਼ੁਰੂ ਤੋਂ ਪਰੰਪਰਾ ਚੱਲੀ ਆ ਰਹੀ ਹੈ। ਮੈਂ ਸਿੱਧ ਬਾਬਾ ਸੋਢਾ ਟਰੱਸਟ ਵੱਲੋਂ, ਚੱਡਾ ਬਰਾਦਰੀ ਦੇ ਪ੍ਰਧਾਨ ਵਿਪਨ ਚੱਡਾ ਜੀ ਵੱਲੋਂ, ਸੋਸਾਇਟੀ ਚੱਡਾ ਜੀ,
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਿੱਧ ਬਾਬਾ ਸੋਢਾ ਟਰੱਸਟ ਦੇ ਪ੍ਰਧਾਨ ਸ਼੍ਰੀ ਤ੍ਰਿਵੇਦੀ ਜੀ, ਰੁਦਰ ਚੱਡਾ, ਸੁਰੇਸ਼ ਚੱਡਾ ਅਤੇ ਬੈਦਰ ਸੇਵ ਕਪੂਰ, ਅਸੀਂ ਸਾਰੇ ਮੁਸ਼ਕਿਲ ਹੈ। ਉਹਨਾਂ ਵੱਲੋਂ ਜਿਹੜੀ ਵੀ ਸੰਗਤ, ਦੇਖੋ ਮੇਲਾ ਠੀਕ ਹੈ ਜ਼ਰੂਰ ਕਰ ਲਾਂਗੇ, ਲੇਕਿਨ ਅੱਜ ਵੀ ਸੰਗਤ ਬਹੁਤ ਆ ਰਹੀ ਹੈ, ਕੱਲ੍ਹ ਵੀ ਬਹੁਤ ਸੰਗਤ ਆ ਰਹੀ ਹੈ। ਮੇਲਾ ਹੁਣ ਕਿਹੜਾ ਅੱਗੇ ਹੁੰਦਾ ਸੀ ਨਾ ਇੱਕ ਦਿਨ ਦਾ, ਇਹ ਹੁਣ 8 ਦਿਨ ਦਾ ਮੇਲਾ ਹੋ ਗਿਆ, ਐਤਵਾਰ ਤੋਂ ਲੈ ਕੇ ਐਤਵਾਰ ਤੱਕ। ਮੈਂ ਆਪਣੇ ਜਿੰਨੇ ਵੀ ਆਉਣ ਵਾਲੇ ਸ਼ਰਧਾਲੂ ਆ, ਇਹ ਸਾਰੀ ਫੈਸਿਲਿਟੀ ਉਹਨਾਂ ਲਈ ਹੈ। ਦੇਖੋ ਬਹੁਤ ਢਾਬਾ ਕੋਈ ਨਹੀਂ, ਜੇ ਲੰਗਰ ਦਾ ਹੋਵੇ ਤਾਂ ਲੋਕ ਕਿੱਥੇ ਜਾਣ। ਇਸ ਕਰਕੇ ਮੈਂ जालंधर देहात पुलिस ने NRI अपहरण व कत्ल कांड में 2 आरोपियों को किया गिरफ्तार। वारदात में इस्तेमाल की गई ऑल्टो कार की बरामद। जालंधर कमिश्नरेट पुलिस ने ERS टीम के सहयोग से यातायात नियमों के उल्लंघन के खिलाफ चलाया विशेष अभियान। 70 वाहनों की जांच कर 10 के किए चालान। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।